ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੈਲਕਮ ਟੂ ਆਵਰ ਚੈਨਲ। ਹੋਪ ਕਿ ਸਾਰੇ ਤੁਸੀਂ ਆਪਣੇ ਆਪਣੇ ਘਰਾਂ 'ਚ ਸੇਫ ਹੋ। ਅੱਜ ਹੈਗਾ ਆ ਸੈਟਰਡੇ ਤੇ ਥੱਲੇ ਮੰਮੀ ਬਣਾਉਣ ਲੱਗੇ ਸਾਡੇ ਪਿੰਨੀਆਂ। ਸਰਦੀਆਂ ਦੀਆਂ ਸ਼ੁਰੂਆਤ ਆਲਰੇਡੀ, ਵੈਸੇ ਅਸੀਂ ਇੱਕ ਵਾਰ ਸਰਦੀਆਂ ਦੀ ਸ਼ੁਰੂਆਤ ਕਰ ਚੁੱਕੇ ਸੀ ਤੇ ਸਾਡੀ ਉਹ ਪਿੰਨੀਆਂ ਹੋ ਗਈਆਂ ਖਤਮ। ਤੇ ਡੈਡੀ ਜੀ ਕਹਿੰਦੇ ਕਿ ਹੋਰ ਪਿੰਨੀਆਂ ਬਣਾ ਲਓ ਤੇ ਫਿਰ ਮੰਮੀ ਅੱਜ ਪਿੰਨੀਆਂ ਬਣਾਉਣ ਲੱਗੇ ਨੇ। ਤੇ ਆਪਾਂ ਫਿਰ ਆਜੋ ਹੁਣ ਥੱਲੇ ਜਾ ਕੇ ਦੇਖਦੇ ਹਾਂ ਕਿ ਕਿਹੜੀਆਂ ਕੀ ਮੰਮੀ ਨੇ ਕਿਹੜੀ ਚੀਜ਼ ਪਾਉਣੀ ਆ। ਤੇ ਫਿਰ ਆਪਾਂ ਵਿੱਚ ਮਿਲਦੇ ਹਾਂ। ਸਾਡੇ ਉਹ ਸ਼ੈਫ ਸਾਹਿਬ ਐਕਸਪਰਟ ਹੈਗੇ ਨੇ। ਮੰਮੀ ਵੈਸੇ ਮੈਜਰਮੈਂਟ ਨਹੀਂ ਕਰਦੇ, ਮੰਮੀ ਸਾਰਾ ਕੁਛ ਅੰਦਾਜ਼ੇ ਨਾਲ ਹੀ ਪਾਉਂਦੇ ਆ ਪਿੰਨੀਆਂ ਦੇ ਵਿੱਚ। ਤੇ ਆਪਾਂ ਹੁਣ ਅੱਜ ਪਿੰਨੀਆਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ, ਰੈਸਿਪੀ ਸ਼ੇਅਰ ਕਰਨ ਲੱਗੇ ਹਾਂ। ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਐਂਡ ਤੱਕ ਜ਼ਰੂਰ ਦੇਖਿਓ। ਮੰਮੀ ਸਾਡੇ ਬਣਾਉਣ ਲੱਗੇ ਆ ਪਿੰਨੀਆਂ। ਪਹਿਲਾਂ ਪਾਏ ਸਸਮੇ ਤੇਲ, ਇੱਕ ਸ਼ੈਫ ਨੇ ਸਵੇਰੇ ਵਾਰੀ ਕਰ ਦਿੱਤੀ ਚਿਕਨ ਬਣਾ ਕੇ, ਉਹਨਾਂ ਦੀ ਵਾਰੀ ਡਨ ਕਰ ਦਿੱਤੀ ਆ। ਦੂਜਾ ਸ਼ੈਫ ਆਇਆ ਸੋਈ ਚ ਜਿਹਨੇ ਸੈਸਮੇ ਸੀਡ ਜਿਹੜੇ ਆ ਉਹ ਭੁੰਨ ਲੈਣੇ। ਹਾਂਜੀ ਹਲਕੇ ਹਲਕੇ ਬਰਾਊਨ ਕਰ ਲੈਣੇ। ਆ ਸ਼ੈਫ ਦਾ ਟ੍ਰੇਡ ਦਾ ਬਹੁਤ ਪਰ ਚੱਕੀ ਜਾਂਦਾ ਫੋਨ। ਹਾਂਜੀ ਆ ਦੇਖੋ ਆਪਣੇ ਜਿਹੜੇ ਸੈਸਮੇ ਸੀਡ ਆ ਉਹ ਬਿਲਕੁਲ ਲਾਈਟ ਬਰਾਊਨ ਹੋ ਗਏ ਆ। ਹੁਣ ਮੰਮੀ ਨੇ ਇਹਦੇ ਵਿੱਚ ਕੱਢ ਦੇਣੇ ਦੂਜੇ ਭਾਂਡੇ ਦੇ ਵਿੱਚ। ਭਾਂਡਾ, ਦਿਸ ਇਜ਼ ਵਾਟ ਯੂ ਕਾਲ ਭਾਂਡਾ ਡੋਂਗਾ। ਹੁਣ ਪਾਣ ਲੱਗੇ ਨੇ ਬਦਾਮ ਜਿਹੜੇ ਕਿ ਉਹ ਕੱਟੇ ਹੁੰਦੇ, ਕੱਟੇ ਕਟਾਏ ਪੈਂਦੇ ਰੈਡੀਮੇਡ। ਹੁਣ ਇਹਨਾਂ ਨੂੰ ਥੋੜੀ ਦੇਰ ਪਾ ਕੇ ਮੰਮੀ ਨੇ ਗਰਮ ਗਰਮ ਭੁੰਨ ਲੈਣੇ। ਅੰਦਾਜ਼ੇ ਦੇ ਨਾਲ ਸਾਰਾ ਕੁਝ ਅੰਦਾਜ਼ੇ ਹੀ ਚੱਲਦਾ। ਵੈਸੇ ਤਾਂ ਅਸੀਂ ਮੈਜਰਮੈਂਟ ਤਾਂ ਕਰਦੇ ਨਹੀਂ ਹੁੰਦੇ। ਉਹ ਸ਼ੈਫ ਸਾਹਿਬ ਦੀ ਮੈਂ ਤੁਹਾਨੂੰ ਦਿਖਾਣੀ ਜਿਹਨਾਂ ਨੇ ਸਵੇਰੇ ਚਿਕਨ ਬਣਾਇਆ ਸੀ। ਉਹ ਸ਼ੈਫ ਸਾਹਿਬ ਹੁਣ ਰਸੋਈ ਦੇ ਬਾਹਰ ਚਲੇ ਗਏ। ਹਾਂਜੀ ਆ ਦੇਖੋ ਆਹ ਜਿਹੜੇ ਹੋ ਗਏ ਬਦਾਮ ਗੋਲਡਨ ਬਰਾਊਨ ਹੋ ਗਏ। ਗੋਲਡਨ ਬਰਾਊਨ ਹੀ ਕਰਨੇ ਆ ਸਾਰੇ। ਫਿਰ ਇਹ ਦੂਜੇ ਭਾਂਡੇ ਦੇ ਵਿੱਚ ਪਾ ਲੈਣੇ, ਦੂਜੇ ਟਾਂਗੇ ਦੇ ਵਿੱਚ ਪਾ ਲੈਣੇ। ਆ ਦੇਖੋ ਆ ਬੰਦਾ ਵਾਚ ਕਰਦਾ, ਇੰਸਪੈਕਸ਼ਨ ਕਰਦਾ, ਏਦਾਂ ਹੀ ਆ। ਫਿਰ ਬੋਲੋ ਆ ਗਈ ਅਲਸੀ ਪਾਊਡਰ। ਬਹੁਤ ਫਿਰ ਸਮੈਲ ਹੀ ਆਣੀ ਸ਼ੁਰੂ ਹੋ ਜਾਂਦੀ ਹੁਣ ਤਾਂ। ਹੁਣ ਇਹਨੂੰ ਆਪਾਂ ਅਲਸੀ ਨੂੰ ਭੁੰਨ ਲੈਣਾ। ਪੰਜ ਮਿੰਟ ਅਲਸੀ ਨੂੰ, 5-7 ਮਿੰਟ ਸਲੋ ਫਲੇਮ ਤੇ। 5 ਮਿੰਟ ਆਪਾਂ ਇਹਨੂੰ ਫੁੱਲ ਸਲੋ ਫਲੇਮ ਤੇ ਭੁੰਨ ਲਿਆ। ਆਹ ਵਾਲੇ ਆ ਗਏ ਸਾਡੇ ਚਿਕਨ ਵਾਲੇ ਸ਼ੈਫ ਸਾਹਿਬ। ਇਹਨਾਂ ਦਾ ਨਾਮ ਵੀ ਚਿਕਨ ਵਾਲੇ ਸ਼ੈਫ ਨੇ। ਲਿੰਬੇ ਗੰਦ ਪਾ ਪਿਆ, ਮੈਂ ਸਫਾਈ ਨਹੀਂ ਕੀਤੀ ਵੈਸੇ। ਜਿਹੜੀ ਉਹ ਆਟੇ ਵਾਲਾ ਮੈਂ ਕਰਨਾ। ਉਧਰ ਉਹ ਵਾਲੇ ਸ਼ੈਫ ਸਾਹਿਬ ਦੂਜੀ ਰਸੋਈ 'ਚ ਗਏ ਨੇ। ਅਲਸੀ ਗਈ ਭੁੱਜ, ਦੇਖੋ ਫਾਈਨ ਹੋ ਗਈ ਅਲਸੀ। ਹੁਣ ਆਪਾਂ ਦੂਜੇ ਸ਼ੈਫ ਸਾਹਿਬ ਵੱਲ ਚੱਲੇ। ਆਹ ਸ਼ੈਫ ਬਣਾਉਣ ਲੱਗੇ। ਡੈਡੀ ਕੀ ਕਰਨ ਲੱਗੇ? ਚਾਣੀ ਬਣਾਉਣ ਲੱਗੇ ਜੀ ਅਸੀਂ ਪਿੰਨੀਆਂ ਲਈ। ਪਿੰਨੀਆਂ ਦੇ ਲਈ ਚਾਣੀ। ਆਹ ਦੇਸੀ ਘਿਓ ਪਾ ਲਿਆ। ਆ ਪਾਤਾ ਗੁੜ, ਜਿਹੜੀ ਮਾੜਾ ਜਿਹਾ ਮਿੱਟੀ ਰੱਖ ਦਿਓ, 1 ਚਮਚ, 1 ਪੀਸੀ ਬਸ। ਜੋ ਵੀ ਹੁੰਦਾ ਆ ਮਿੱਟੀ ਦਾ ਪੀਸ ਨਹੀਂ ਬਸ। ਓਕੇ ਉਧਰ ਜਿਹੜਾ ਸਮਾਨ ਪੀਸਿਆ ਉਹ ਗ੍ਰਾਈਂਡ ਹੋਣ ਲੱਗਾ ਸਾਰਾ ਕੁਝ। ਬਦਾਮ ਪਾ ਕੇ ਗ੍ਰਾਈਂਡ। ਖੰਡ ਤਾਂ ਮੈਂ ਇੱਧਰ ਪਾ ਲਿਆ। ਮੰਮੀ ਨੇ ਫੁੱਲ ਮਖਾਣੇ ਮਾੜੇ ਜਿਹੇ ਘਿਓ ਦੇ ਵਿੱਚ ਭੁੰਨਣ ਲੱਗੇ। ਇੰਨੀ ਦਿਨ ਦਾ ਉਹ ਵਿਚਾਰਾ ਬੈਲਟ ਹੀ ਹੋਇਆ।
ਇੱਕ ਸ਼ੈਫ ਸਾਹਿਬ ਲੱਗੇ ਬਾਹਰਲੀ ਕਿਚਨ 'ਚ ਤੇ ਇੱਕ ਅੰਦਰਲੀ ਕਿਚਨ 'ਚ। ਡੈਡੀ ਤੁਹਾਡਾ ਕੰਮ ਕਿੱਥੇ ਤੱਕ ਪਹੁੰਚਿਆ? ਚਾਣੀ ਤਿਆਰ ਹੋ ਗਈ ਪਹਿਲੇ ਉਸ ਤੁਹਾਡਾ ਕੰਮ ਕਿੱਥੇ ਤੱਕ ਪਹੁੰਚਿਆ? ਚਾਣੀ ਮੇਰੀ ਬਣ ਗਈ ਤੇ ਚਾੜੀ ਰੈਡੀ ਹੋ ਗਈ? ਚਾਣੀ ਬਣ ਗਈ ਪਾਤੀ ਪਾ ਲਈ ਉਹਦੇ 'ਚ ਕਿੰਨੀਆਂ ਸਾਰੀ ਆ ਫੁੱਲ ਮਖਾਣੇ ਗਏ ਭੁੱਜ ਗਏ। ਮੰਮੀ ਨੇ ਹੁਣ ਗ੍ਰਾਈਂਡ ਕਰ ਦੇਣੇ ਇਹਨਾਂ ਨੂੰ। ਡੈਡੀ ਨੇ ਦੇਣਾ ਆ ਲੋ ਅੰਦਰੋਂ ਦੀ ਬਾਹਰੋਂ ਦੀ ਸਮਾਨ ਅੰਦਰ ਸ਼ਿਫਟ ਹੋ ਗਿਆ। ਜਿਹੜੇ ਥੱਲੇ ਸਾਰੇ ਵਧੀਆ ਹੋ ਜਾਊਗਾ ਮਿਕਸ। ਰਗੜ ਲਿਆ ਆ ਬਾਹਰ ਲੈ ਜਾਓ, ਕੜਾਈ ਬਾਹਰ ਚੱਕ ਕੇ ਲੈ ਆਨੇ। ਆ ਵੀ ਲੈ ਜਾਓ ਬਾਹਰ ਫਿਰ ਤੁਸੀਂ ਹੁਣ। ਚਾਣੀ ਤੇ ਸਾਰਾ ਕੁਝ ਕਰਤਾ ਮਿਕਸ। ਤਿਲ ਪਾ ਦਿੱਤੇ, ਨਾਲ ਪਾਤੀ ਅਲਸੀ, ਮਸਾਣੇ ਪੀਸੇ ਪਾ ਦਿੱਤੇ ਗ੍ਰਾਈਂਡ ਕੀਤੇ ਹੋਏ ਤੇ ਪਰੇ ਲੈ ਜਾ ਹੁਣ। ਚਲੋ ਸਾਡੇ ਪਿੰਨੀਆਂ ਦਾ ਪਲਾਨ ਹੋ ਗਿਆ ਕੈਂਸਲ। ਜੀ ਪੰਜੀਰੀ ਖਾਓ, ਪੰਜੀਰੀ 5 ਚਮਚ ਲਓ ਤੇ ਪੰਜੀਰੀ ਖਾਓ। ਮਿਹਨਤ ਕੀਤੀ ਆ, ਆਪਾਂ ਆਪਣਾ ਕੰਟਰੀਬਿਊਸ਼ਨ ਪਾਇਆ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਤੇ ਜੇ ਕਿਸੇ ਨੇ ਸ਼ੈਫ ਸਾਹਿਬ ਤੋਂ ਪੰਜੀਰੀ ਪਿੰਨੀਆਂ ਟੋੜੀਆਂ ਤੇ ਇੱਧਰ ਇੱਕ ਸਰਜੀਤ ਦਾ ਬੈਸ ਸ਼ੈਫ ਸਾਹਿਬ ਆ, ਇੱਕ ਸਰਦਾਰ ਗੁਰਜੀਤ ਸਿੰਘ ਜੀ ਬੈਸ ਸ਼ੈਫ ਸਾਹਿਬ ਆ। ਚਿਕਨ ਦੇ ਸਪੈਸ਼ਲਿਸਟ ਆ, ਇਹ ਪਿੰਨੀਆਂ ਦੇ ਸਪੈਸ਼ਲਿਸਟ ਆ। ਕੰਟੈਕਟ ਕਰ ਲਿਓ। ਜਿਹੜੀ ਵਾਸੀ ਪਿੰਨੀਆਂ ਦੀ ਮਿਹਨਤ ਕੀਤੀ, ਦੱਸੋ ਰਿਵਿਊ ਤੋਂ ਕਿੱਦਾਂ ਦੀਆਂ ਬਣੀਆਂ? ये भैया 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 बहुत स्वाद बनाने वाला हलवाई नंबर 1। ਸਹੀ ਗੱਲ ਆ ਨਾ। कितना का